ਦੇ ਢੇਰ ਕਿਸ ਤਰ੍ਹਾਂ ਲਿਆ ਲਿਆ ਕੇ ਮੋਹਾਲੀ ਤੋਂ ਸਾਰਾ ਚੰਡੀਗੜ੍ਹ ਤੋਂ ਤੱਕ ਦਾ ਵੀ ਕੂੜਾ ਉਰੇ ਗੇਰ ਰਹੇ ਆ। ਐ ਜੇ ਗੰਦੇ ਕੀੜੇ ਮੁਸ਼ਕ ਮਾਰਦਾ ਸਭ, ਮੈਂ ਕਿਹਾ ਪਿੰਡ ਵਾਲਿਆਂ ਨੂੰ ਇੰਨੀ ਗੰਦੀ ਸਮੈਲ ਆਉਂਦੀ ਸੀਗੀ, ਬੰਦੇ ਵਿਚਾਰੇ ਦਰਵਾਜ਼ੇ ਬੰਦ ਬੰਦ ਕੇ ਪ੍ਰਸ਼ਾਦਾ ਛਕਦੇ ਸੀ। ਤਾਂ ਜਿਹੜਾ ਇਸ ਟਾਈਮ ਮੌਕੇ ਦਾ ਮੌਜੂਦਾ ਮੇਅਰ ਹੈ, ਬਿਲਕੁਲ ਨਲਾਇਕ ਨੀਲ ਆਦਮੀ ਆ, ਉਹ ਜਿਹਨੂੰ ਮੋਹਾਲੀ ਦੀ ਕੋਈ ਸੁੱਧ ਬੁੱਧ ਤਾਂ ਪਤਾ ਹੀ ਨਹੀਂ ਹੈ ਵੀ ਕਿਆ ਹੋ ਰਿਹਾ, ਕੋਈ ਡਿਵੈਲਪਮੈਂਟ ਨਹੀਂ ਹੈਗੀ। एक दिन में एक ट्राली कूड़ा आता है पिंड पिंड का। सत श्रीकाल, तुसी देख रहे हो दान म्यूट ते मैं मनीष कुमार। इस वक्त मैं मोहाली सिटी दे विच खड़ा ते तुहानू दस दिए कि तुसी मेरे पिछे तस्वीरां देख सकते हो किस तरीके दे नाल इत्थे गंदगी दा कहर जिहड़ा हैगा ओह देखण नू मिल रहा है। ते तुहानू दस दिए कि जगह जगह थां ते जिहड़े हैगे कूड़े दे ढेर लगे पए, तुसी देख सकते हो कूड़े दा नवां पहाड़ जिहड़ा हैगा बन चुका इत्थे। ये तुहानू दस दिए अगे तक जिहड़ी हैगी है गंदगी दा कहर जिहड़ा हैगा मिचिया होया। ते तुहानू दस दिए कि इस वक्त मैं मटौर पिंड दे नाल सैक्टर 70 के नाल बिल्कुल खड़ा है। इतने टी पॉइंट से मैं खड़ा, तो सामने देख सकते हो सब तो पहला जो है इतने थोड़ा, अगर जो तुम आओगे तो थोड़ा सब तो पहले इतने कूड़े के दर्शन जोड़े है करने पोंगे। थोड़ा दस दी कि यह मटौर पिंड जो लोग ने उन्होंने इस कूड़े को लैके जो है इतने धरना भी लाया होगा। मेरे नाल कुछ पिंड वाले हैं, उन्होंने नाल भी गलबात करा। कि नाम है थोड़ा? मेरा नाम जसवीर सिंह खालसा जी। की कहना चाहोगे? कहना चाहूँगा जी, तुम देख ही रहे हो कि हालात बने हुए हैं। तो आ देखो जी, कूड़े के ढेर किस तरह लिया लिया के मोहाली तो सारा चंडीगढ़ तो तक का भी कूड़ा उरे गेर रहे हैं। पहला असी ना जी ये कूड़ा जरा इधर गेरते थे आ साइड से, जिते आह देखो साड़ा कैमरा घुमा के देखो साड़ा मोर्चा लग्या वा। असी तकरीबन उत्थे महीने तो उपर हो गया जी मोर्चा लाई बैठे हैं। तो किसी बंद ने साड़ी कोई मंग नहीं पूरी करी, किसी ने कोई प्रॉपर सुनवाई नहीं करी। जे असी माड़ा मोटा उत्थे जाके कोई करते हैं कार्रवाई तो दो अपना फौरी तौर पर अपना कर दें जी, कोई प्रॉपर सुनवाई नहीं हो रही। किन्नी कु बदबू थानू इत्थे आंदी है, क्योंकि थोड़ा पिंड भी बिल्कुल नाल ही है ते टी पॉइंट हैगा इत्थों चलता होया रोड चल रहा है। बदबू भी जी हुण तां कुछ भी नहीं रही, बदबू तां पहलां दी। जे तुसीं ढेर देखदे ना उत्थे आ पिछे थोड़ा जिहा तुसीं कह, इह तां बहुत बड़ा ढेर बन गया था जी। सारी मोहाली का कूड़ा उरे आन लग गया, सारी मोहाली का कूड़ा उरे किसी ने पहला गौर नहीं करी। कुछ साढ़े नलायक जिहड़े पुराने कार अपने उरे पिंड दे बंदे सीगे, उन्होंने उसे सानू आह देता नर्क जिहड़ा उन्हां दी देण, उरे लिया लिया के कूड़ा सारी मोहाली का गेर गेर के ना जी साडा इत्थों लंघना भी बंद करता सी। डंपिंग ग्राउंड बन चुका है, पक्का डंपिंग ग्राउंड है जी। आ तां हजे दो तीन दिन का कूड़ा हैगा, इकट्ठा जिहा करके ढेर बनिया। तुसीं देखो उरे तां 6 महीने का 7 महीने का कूड़ा चुकाया जी असीं। हर कूड़ा भी कीड़े पै गए थे जी, पिछे बरसात लंघ के हटी है। ऐ जे गंदे कीड़े मुश्क मारदा सब, मैं कहा पिंड वालिआं नूं इन्नी गंदी समैल आउंदी सी कि बंदे विचारे दरवाजे बंद बंद के प्रशादा छकदे सी। गल की जाए तां अक्सर कूड़ा गेरन वाले लोग ही हुंदे ने जिहड़ा गलत जगह ते कूड़ा गेर जांदे, कि कारपोरेशन चला नहीं करदी इत्थे? कारपोरेशन तां सुत्ती पई है जी बिल्कुल। जे कारपोरेशन दी उन्हां लैखी होर किहनूं असीं कहूंगे? तुसीं इह दस्सो जी इह कम किहदा चुकाणा? कारपोरेशन दा कम है, कारपोरेशन सब तों टैक्स लैंदी है हरेक चीज़ का। कूड़ा चकना उन्हां दी नलैखी है, मैं तां इही कहूंगा भी बिल्कुल नलैखी उन्हां दी। साडा जिहड़ा इस टाइम मौके का मौजूदा मेयर है बिल्कुल नलायक नील आदमी आ, जिहनूं मोहाली की कोई सुध बुध तक पता ही नहीं है भी क्या हो रहा, कोई डिवेलपमेंट नहीं हैगी, कख नहीं वो पल्ले हैगा। मैनूं कोई एक काम का गणा दे भी किन्ना उन्हें चार साल हो गए तकरीबन उन्होंने घूम इतने मेयर बनया, कोई आ मोहाली का नर्क बनया पिया जी, बुरे हाल बन के दिहाड़े हैं। तुसीं देख लो असीं किस तरह नर्क च रह रहे हैं लोग, इस ते भी ना जी वो सियासत कर रहे हैं। इसनों भी जो चुकाण का 1600 रुपया 1800 रुपये क्विंटल बेच रहे हैं अगे, ये लालड़ू जा रहा है जी कूड़ा इतों। गिला कूड़ा है, गिला कूड़ा क्या सुक्का सब ये मतलब नलायकी कारपोरेशन की है सारी जो भी हैगी है। ये होना नहीं चाहिए इस तरह, सैक्टर के बीच नहीं है जी, ये सैक्टर के बीच क्यों नहीं है? सानू पिंड वालों ये बंदे नहीं समझते, जिन्ना भी गंद मंद लिया के साडे दरवाजे मूहरे सुट दें हैं, इतने अगे लोग नहीं बसते, कोई जानवर हैंगे सारे इधर ठीक है, असं मानते हैं शहर च रहो, जे असी भी शहर के वासी हैं, इनू नर्क नू साडे पल्ले तां ना पाओ ना। साड़ी बेनती है, साड़ी चेतावनी भी हैगी है, जदों तक यह मसला हल नहीं होंदा असीं इत्थे दे उठते नहीं है कि पक्का साडा मोर्चा रहूगा। तो जिस तरह भी साडे आगू साहिबान अगे साडे वड्डे वीर जिन्होंने अगे मोर्चा लाया है अगे हो के ये असीं उन्हां दे दिशा निर्देश से चल के ये मोर्चे नूं सफल बनावांगे। असीं कारपोरेशन नूं फिर भी सख्त हत्थां दे लवांगे, पर उन्हां नूं हजे भी बेनती है कि जाग जो इहनूं कम नूं जिन्ना भी ये जो भी मुद्दा बनया इहनूं छेती तों छेती सॉल्व कर दो।
ਮੈਨੂੰ ਬਾਰੇ ਪਤਾ ਨਹੀਂ ਦੱਸਿਓ ਤੁਸੀਂ ਮੜਜਾ ਅੱਜ ਮੀਟਿੰਗ ਹੋਈ ਹੈ ਕਾਰਪੋਰੇਸ਼ਨ ਦੇ ਵਿੱਚ ਕਮਿਸ਼ਨਰ ਸਾਹਿਬ ਨਾਲ ਦੇਖੋ ਹੁਣ ਕੀ ਸੀਟਾਂ ਨਿਕਲੇ ਸਾਡੇ ਜਿਹੜੇ ਪ੍ਰਧਾਨ ਨੇ ਹੈ ਨਾ ਇੱਥੋਂ ਦੇ ਉਹ ਹਲੇ ਆਏ ਨਹੀਂ ਹੈਗੇ ਸਾਨੂੰ ਰਾਤੀ ਮੀਟਿੰਗ ਰੱਖੀ ਹੈ ਧਰਨੇ ਵਾਲਿਆਂ ਨੇ ਅਤੇ ਉਹ ਦੱਸਣਗੇ ਬਈ ਕੀ ਸਿੱਟਾ ਨਿਕਲਿਆ ਮੀਟਿੰਗ ਦਾ ਆਹ ਦਰਖਤ ਦੇਖੋ ਭਾਜੀ ਆਹ ਦੇਖੋ ਦਰਖਤ ਆਹ ਸੁੱਕ ਗਿਆ ਇਹ ਹਰਾ ਸੀਗਾ 15 ਦਿਨ ਪਹਿਲਾਂ ਹਰੇ ਹੋ ਗਏ ਪਿੱਛੇ ਦਰਖਤ ਜਿੱਥੇ ਪਹਿਲਾਂ ਕੂੜਾ ਪਿਆ ਸੀ ਉਹ ਹਰੇ ਹੋ ਗਏ ਜਿੱਥੇ ਹੁਣ ਗਿਰ ਰਿਹਾ ਇਹ ਜਿੱਥੇ ਗੱਲ ਕੀਤੀ ਜਾਵੇ ਜੇ ਕੂੜਾ ਇੱਥੇ ਇੰਨਾ ਕਹਿ ਕੇ ਪਹਿਲਾਂ ਪੂਰੀ ਸੜਕ 'ਤੇ ਕੂੜਾ ਹੁੰਦਾ ਸੀਗਾ ਇੱਥੇ ਪੂਰਾ ਹੁੰਦਾ ਸੀ ਉਹ ਉੱਥੇ ਗੱਡੀ ਉਹ ਗੱਡੀ ਖੜੀ ਆ ਸਾਰੇ ਉੱਥੇ ਤਾਂ ਕੂੜਾ ਚਲੇ ਜਾਂਦਾ ਸੀ ਗੱਡੀ ਸੜਕ ਦੇ ਵਿੱਚ ਆ ਜਾਂਦਾ ਸੀ ਸਾਰਾ ਅਤੇ ਤੁਸੀਂ ਸਭ ਤੋਂ ਵੱਡੀ ਐਗਜ਼ਾਮਪਲ ਦੇਖੋ ਆਹ ਟ੍ਰੀ ਦੇਖੋ ਆਹ ਲੱਗਿਆ ਵਾ ਆਹ ਸੁੱਕ ਗਿਆ ਜਿੱਧਰ ਤੋਂ ਕੂੜਾ ਗਿਰ ਰਿਹਾ ਉਰੇ ਇਹ ਹਰੇ ਹੋ ਗਏ ਜਿੱਥੇ ਗਿਰ ਨਹੀਂ ਦਿੰਦੇ ਸੀ ਆਹ ਹਰੇ ਹੋ ਗਏ ਤੁਸੀਂ ਕੈਮਰਾ ਦਿਖਾ ਕੇ ਆਹ ਦੇਖ ਲਓ ਉਹਦਾ ਕਿਆ ਹਾਲ ਹੈ ਉਹ ਇਕੱਲਾ ਕਿਉਂ ਬਿਮਾਰ ਹੋਇਆ ਵਾ ਦੇਖੋ ਪਿੱਛੇ ਕਿਉਂ ਬਿਮਾਰ ਨਹੀਂ ਹੈਗੇ ਆਹ ਇਕੱਲਾ ਕਿਉਂ ਬਿਮਾਰ ਹੈ ਉਹ ਵੱਲ ਵੀ ਧਿਆਨ ਮਾਰਨਾ ਪਿੱਛੇ ਦੇਖੋ ਹਰੇ ਹੋ ਗਏ ਅਸੀਂ ਗਿਰ ਨਹੀਂ ਦਿੰਦੇ ਕੂੜਾ ਉੱਥੇ ਅਸੀਂ ਖੁਦ ਸਫਾਈ ਕਰਵਾ ਰਹੇ ਹਾਂ ਸਾਰੇ ਮੈਦਾਨ ਦੀ ਸਫਾਈ ਦੀ ਗੱਲ ਕੀਤੀ ਜਾਵੇ ਤਾਂ ਕਿ ਸਫਾਈ ਕਰਮਚਾਰੀ ਇੱਥੇ ਸਫਾਈ ਕਰਨ ਆਉਂਦੇ ਆ ਜੀ ਸਫਾਈ ਨਹੀਂ ਕਰਨ ਆਉਂਦਾ ਜੀ ਜੇ ਇਹ ਕਰਦੇ ਸਫਾਈ ਤਾਂ ਫਿਰ ਸਾਨੂੰ ਹੱਥ ਕੰਨ ਚੱਕਣੇ ਪੈਣੇ ਸੀ ਆਪਣੇ ਹੱਥ 'ਚ ਹਥਿਆਰ ਅਸੀਂ ਬੈਠੇ ਹਾਂ ਇਸਦਾ ਧਰਨਾ ਦਿੰਦੇ ਅਸੀਂ ਨਹੀਂ ਗਿਰਨ ਦਿੰਦੇ ਇੱਥੇ ਕੂੜਾ ਅਸੀਂ ਨਹੀਂ ਗਿਰਨ ਦੇਵਾਂਗੇ ਜਦ ਕੋਈ ਹੱਲ ਨਹੀਂ ਨਿਕਲਦਾ ਗਿਰਨ ਵਾਲੇ ਵੀ ਆਮ ਲੋਕ ਹੀ ਹੈ ਤਾਂ ਆਮ ਲੋਕਾਂ ਦੇ ਤੁਸੀਂ ਚਲਾਨ ਚਲੂਨ ਨਹੀਂ ਕਟਵਾਏ ਜੀ ਕਿਉਂਕਿ ਗਲਤ ਜਗ੍ਹਾ ਥਾਂ 'ਤੇ ਕੂੜਾ ਗਿਰਨ ਵਾਲੇ ਦਾ ਚਲਾਨ ਕੱਟੇ ਜਾਂਦੇ ਆ ਆ ਰਹੇ ਜਿਹੜੇ ਬਾਹਰੋਂ ਆ ਰਹੇ 3V2 ਦਾ ਕੂੜਾ ਵੀ ਆ ਰਿਹਾ 3V1 ਦਾ ਵੀ ਆ ਰਿਹਾ ਕਟਾਣੀ ਵਾਲੇ ਵੀ ਫੜੇ ਆ ਉਹ ਵੀ ਉਹਨਾਂ ਦਾ ਕੂੜਾ ਵੀ ਇੱਥੇ ਤੱਕ ਕਿਉਂ ਸਾਨੂੰ ਕਿਉਂ ਥੋਪਿਆ ਜਾਂਦਾ ਯਾਰ ਅਸੀਂ ਕਿਹੜਾ ਸਾਨੂੰ ਕਿਹੜਾ ਰਹਿਣ ਦਾ ਹੱਕ ਨਹੀਂ ਹੈਗਾ ਉਰੇ ਸਾਨੂੰ ਸਾਰਿਆਂ ਨੂੰ ਹੱਕ ਹੈ ਇਲਾਕੇ ਦਾ ਇੰਸਪੈਕਟਰ ਹੁੰਦਾ ਕਾਰਪੋਰੇਸ਼ਨ ਤੋਂ ਵੱਲੋਂ ਠੀਕ ਹੈ ਜੀ ਉਸ ਇੰਸਪੈਕਟਰ ਸਾਹਿਬ ਨਾਲ ਜਾਂ ਉਹਨਾਂ ਦੇ ਵੱਡੇ ਅਧਿਕਾਰੀਆਂ ਨਾਲ ਤੁਸੀਂ ਗੱਲਬਾਤ ਕੀਤੀ ਸੀ ਉਹਨਾਂ ਇਹ ਸਾਡੀ ਗੱਲਬਾਤ ਉਹ ਬਿਠਾਏ ਵੀ ਅਸੀਂ ਲਿਆ ਕੇ ਦਿਖਾਇਆ ਵੀ ਆ ਫੜ ਕੇ ਬੰਦੇ ਵੀ ਫੜਾਏ ਵੀ ਕਿੱਥੋਂ ਆਏ ਆ ਕੋਈ ਕਹਿੰਦਾ 5 ਫੇਸ ਤੋਂ ਆਇਆ ਕੋਈ ਕਹਿੰਦਾ 7 ਫੇਸ ਤੋਂ ਆਇਆ ਦੱਸੋ ਅਸੀਂ ਠੇਕਾ ਚੱਕਿਆ ਪਾ ਵੀ ਇਹਨਾਂ ਦਾ ਅਸੀਂ ਇੱਥੇ ਦਾ ਕੂੜਾ ਲੈ ਸਕਦੇ ਹਾਂ 71 ਦਾ ਸਾਡਾ ਇਹ ਨਾਲ ਹੈਗਾ ਮਟੌਰ ਦਾ 71 ਦਾ ਬਾਕੀ ਕਿਉਂ ਆ ਰਹੇ ਇੱਥੇ ਕੂੜਾ ਕਹਿੰਦੇ ਦੱਸੋ ਨਾ ਜਵਾਬ ਚਾਹੀਦਾ ਤੁਹਾਨੂੰ ਗੱਡੀਆਂ ਕੂੜਾ ਗਿਰਨ ਆਉਂਦੀ ਗੱਡੀਆਂ ਵਾਲੇ ਰਾਤ ਨੂੰ ਅਸੀਂ ਰਾਤ ਬੈਠਦੇ ਹਾਂ ਜੀ ਪੂਰਾ ਸਵੇਰੇ 4-4 ਵਜੇ ਵੀ ਬੰਦੇ ਫੜਦੇ ਹਾਂ ਅਸੀਂ ਵੀਡੀਓ ਵੀ ਪਾਉਂਦੇ ਵੀ ਇਹ ਬੰਦਾ ਕਿੱਥੋਂ ਆਇਆ ਤੂੰ ਉਹ ਦੱਸਦਾ ਵੀ ਇਹ 3V1 ਤੋਂ ਆਇਆ 3V2 ਤੋਂ ਆਇਆ 5 ਫੇਸ ਤੋਂ ਆਇਆ 7 ਫੇਸ ਤੋਂ ਆਇਆ ਉਹਦਾ ਕੂੜਾ ਅਸੀਂ ਕਿਉਂ ਲਈਏ ਪਿੰਡ ਵਾਲਿਆਂ ਨੂੰ ਕਿਉਂ ਭੁਗਤਣ ਨੂੰ ਦਿੰਦੇ ਆ ਤੁਸੀਂ ਪਿੰਡ ਵਾਲਿਆਂ ਕੋਲ ਹੱਕ ਨਹੀਂ ਹੈਗਾ ਯਾਰ ਕਿਸੇ ਦਾ ਪਿੰਡ ਕਾ ਕੂੜਾ ਹੋਏ ਇੱਕ ਟਰਾਲੀ ਹੁੰਦਾ ਆਪ ਇਹ ਕੰਮ ਕਰਤੇ ਹੋ ਮੈਂ ਸਫਾਈ ਕਾ ਕੰਮ ਕਰਤੇ ਹਾਂ ਹਾਂਜੀ ਹਾਂ ਇੱਕ ਦਿਨ ਮੈਂ ਇੱਕ ਟਰਾਲੀ ਕੂੜਾ ਹੁੰਦਾ ਪਿੰਡ ਕਾ ਨਹੀਂ ਆਪ ਲੋਕ ਆਪਣੇ ਇੰਸਪੈਕਟਰ ਕੋ ਨਹੀਂ ਕਹਤੇ ਕਿ ਇਤਨਾ ਸਰ ਤੋਂ ਹਮ ਰਾਤ ਕਾ ਡਿਊਟੀ ਥੋੜੀ ਕਰੇਂਗੇ ਹਮਾਰਾ ਤੋ 8 ਸੇ 5 ਹੈ ਨਹੀਂ 8 ਸੇ 5 ਹੀ ਡਿਊਟੀ ਹੁੰਦੀ ਹੈ ਹਾਂਜੀ ਹਾਂਜੀ ਤੋ ਹਮਾਰੇ ਪਾਸ ਜਿਤਨਾ ਕੂੜਾ ਹੁੰਦਾ ਇੱਕ ਦਿਨ ਮੈਂ ਇੱਕ ਟਰਾਲੀ ਕੂੜਾ ਹੁੰਦਾ ਮਤਲਬ ਪਿੰਡ ਕਾ ਬਾਕੀ 3V2 ਹੋ ਗਿਆ 5 ਫੇਸ ਹੋ ਗਿਆ ਔਰ ਕਾਫੀ ਦੂਰ ਦੂਰ ਕਾ ਕੂੜਾ ਹੁੰਦਾ ਫਿਰ ਇਧਰ ਅਬ ਕੱਲ ਸੰਡੇ ਥਾ ਪਰਸੋਂ ਗੱਡੀ ਆਈ ਨਹੀਂ ਕੱਲ ਆਈ ਆਣਾ ਕਿਤਨਾ ਮੁਸ਼ਕਿਲ ਲੱਗਦਾ ਤੋ ਸਰ ਹਮ ਲੋਕ ਤਾਂ ਸਫਾਈ ਕਰਨ ਵਾਲੇ ਹੈ ਨਾ ਫਿਰ ਅਬ ਆ ਜਾਏ ਉਹ ਪੇੜ ਤੱਕ ਕੇ ਕੂੜਾ ਥਾ ਵਹਾਂ ਸੇ ਤੱਕ ਕੇ ਹਮ ਵਗੈਰਾ ਮਿਲਦੇ ਤੁਮੇ ਲੋਡਰ ਵਗੈਰਾ ਕੁਝ ਵੀ ਨਹੀਂ ਮਿਲਦਾ ਸਰ ਕਿਵੇਂ ਉਠਾਤੇ ਹੋ ਇਹ ਹੱਥੇ ਸੜਦਾ ਰਹਤੇ ਸਰ ਗਾੜੀ ਆਤੀ ਉਹ ਉਠਾਤੀ ਹੈ ਆਪਣਾ ਉਹ ਵੀ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਗੰਦਗੀ ਦਾ ਕਹਿਰ ਇੱਥੇ ਦੇਖਣ ਨੂੰ ਮਿਲ ਰਿਹਾ ਹੈਗਾ ਸਫਾਈ ਕਰਮਚਾਰੀਆਂ ਦਾ ਵੀ ਇਹੀ ਕਹਿਣਾ ਹੈ ਕਿ ਕੁਝ ਦਸਤਾਨੇ ਨੇ ਜਿਹੜੇ ਹੈਗੇ ਨਾ ਸਾਫ ਤੌਰ ਤੇ ਮੰਗਾਂ ਵੀ ਇਹ ਨੇਗੀ ਕਿ ਕੁਝ ਦਸਤਾਨੇ ਨੇ ਸਾਨੂੰ ਮਿਲਦੇ ਨਾ ਕੁਝ ਜੁੱਤੇ ਮਿਲਦੇ ਤੇ ਇਹੀ ਕਹਿਣਾ ਪਿੰਡ ਵਾਲਾਂ ਦਾ ਵੀ ਹੈਗਾ ਕਿ ਇੱਥੇ ਜਿਹੜੀ ਹੈਗੀ ਹੈ ਸਫਾਈ ਬਿਲਕੁਲ ਵੀ ਨਹੀਂ ਹੋ ਸਕਦੀ ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਸ ਪੂਰੇ ਰੋਡ ਤੇ ਮੈਂ ਗੰਦ ਦਿਖਾਉਣਾ ਚਾਹੂੰਗਾ ਉਹ ਦੇਖੋ ਇਸ ਪੂਰੇ ਰੋਡ ਤੇ ਗੰਦ ਹੀ ਗੰਦ ਹੈਗਾ ਲਗਾਤਾਰ ਜਿਹੜੇ ਹੈਗੇ ਕਾਰਪੋਰੇਸ਼ਨ ਤੇ ਪਿੰਡ ਵਾਲਿਆਂ ਦੇ ਆਰੋਪ ਲਗਾਏ ਜਾ ਰਹੇ ਨੇ ਕੀ ਕਹਿ ਰਹੇ ਸੀ ਭਾਈ ਸਾਹਿਬ ਤੁਸੀਂ 100 ਗਾਵਾਂ ਹੋਣੀਆਂ ਭਾਅ ਜੀ ਥੋੜ੍ਹਾ ਟਾਈਮ ਰੁਕੋ ਹੋਰ 5 ਵੱਜਣ ਦਿਓ ਆਹ ਸਫਾਈ ਕਰਮਚਾਰੀ ਚਲੇ ਜਾਣਗੇ ਇੱਥੇ 100-150 ਗਾਂ ਇੱਥੇ ਖੜੀ ਹੋਣੀ ਮੌਜੂਦਾ ਇਹ ਭਾਅ ਜੀ ਤੁਹਾਡੀ ਮੰਗਾਂ ਨਹੀਂ ਪੂਰੀ ਹੁੰਦੀ ਤਾਂ ਤੁਸੀਂ ਅਗਲੇ ਕਿਆ ਹੋਊਗਾ ਤੁਹਾਡਾ ਦੇਖੋ ਸਾਡੇ ਜਿਹੜੇ ਧਰਨੇ ਦੇ ਪ੍ਰਧਾਨ ਨੇ ਉਹ ਕੁਛ ਸਾਨੂੰ ਦੱਸਣਗੇ ਅਸੀਂ ਤਾਂ ਉਹਨਾਂ ਦੇ ਨਾਲ ਨੇ ਜੋ ਵੀ ਉਹ ਡਿਸੀਜਨ ਲੈਣਗੇ ਆਪਾਂ ਉਹਨਾਂ ਨਾਲ ਖੜੇ ਹਾਂ ਭਾਅ ਜੀ ਹੈ ਨਾ ਅਤੇ ਪ੍ਰਧਾਨ ਆਉਣਗੇ ਅੱਜ ਸ਼ਾਮੀ 9 ਵਜੇ ਸਾਡੇ ਮੀਟਿੰਗ ਹੈ ਧਰਨੇ ਦੀ ਉਹਨਾਂ ਜੋ ਵੀ ਕਮਿਸ਼ਨਰ ਸਾਹਿਬ ਨਾਲ ਹੈ ਨਾ ਅੱਜ ਮੀਟਿੰਗ ਦਾ ਸਮਾਂ ਸੀਗਾ 11 ਵਜੇ ਦਾ ਮੀਟਿੰਗ ਹੋ ਗਈ ਖਤਮ ਹੋ ਗਈ ਉਹਨਾਂ ਨੇ ਸਾਨੂੰ 9 ਵਜੇ ਬੁਲਾਇਆ ਧਰਨੇ ਜਿਹੜੇ ਪ੍ਰਧਾਨ ਨੇ ਆਪਣੇ ਅਤੇ ਦੱਸੋਗੇ ਹੁਣ ਅਗਲੀ ਕੀ ਨੀਤੀ ਹੈਗੀ ਸਾਡੀ ਕੀ ਅੱਗੇ ਉਹ ਕਰਨਾ ਵਾ ਤਾਂ ਇਹ ਸੀਗੇ ਸਾਡੇ ਨਾਲ ਪਿੰਡ ਵਾਲੇ ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਹੈਗਾ ਗੰਦਗੀ ਤੋਂ ਇਹਨਾਂ ਨੂੰ ਬਹੁਤ ਜ਼ਿਆਦਾ ਜਿਹੜੀ ਹੈਗੀ ਹੈ ਸਮੱਸਿਆ ਝੇਲਣੀ ਪੈ ਰਹੀ ਹੈ ਅਤੇ ਤੁਹਾਨੂੰ ਦੱਸਦੀ ਕਿ ਇੱਥੇ ਉਹਨਾਂ ਨੇ ਲਗਾਤਾਰ ਜਿਹੜਾ ਹੈਗਾ ਧਰਨਾ ਲਗਾਇਆ ਗਿਆ ਅਤੇ ਲਗਾਤਾਰ ਇਹ ਮਿਊਂਸੀਪਲ ਕਾਰਪੋਰੇਸ਼ਨ 'ਤੇ ਜਿਹੜਾ ਹੈਗਾ ਨਿਸ਼ਾਨੇ ਸੱਦ ਰਹੇ ਨੇ ਕਿਉਂਕਿ ਕਹਿੰਦੇ ਨੇ ਕਿ ਇੱਥੋਂ ਕੂੜਾ ਜਿਹੜਾ ਹੈਗਾ ਬਿਲਕੁਲ ਵੀ ਉਠਾਇਆ ਨਹੀਂ ਜਾਂਦਾ ਅਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜੇ ਪਿੰਡ ਵਾਲੇ ਹੈਗੇ ਆ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਜਿਹੜੀ ਹੈਗੀ ਹੈ ਸਮੱਸਿਆ ਦਾ ਜਿਹੜਾ ਹੈਗਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਧਰਨਾ ਜਦੋਂ ਤੱਕ ਕੂੜੇ ਦੀ ਸਮੱਸਿਆ ਜਿਹੜੀ ਹੈਗੀ ਹੈ ਹੱਲ ਨਹੀਂ ਹੁੰਦੀ ਤਾਂ ਇਹਨਾਂ ਦਾ ਜਿਹੜਾ ਹੈਗਾ ਧਰਨਾ ਇੱਥੇ ਲੱਗਿਆ ਹੀ ਰਹੇਗਾ।